ਭਾਵ ਉਹਨਾਂ ਨੇ ਸੰਸਾਰ ਨੂੰ ਉਤਾਰਨਾ ਜਿਸ ਤਰ੍ਹਾਂ ਸੰਤ ਜਵਾਲਾ ਸਿੰਘ ਜੀ ਮਹਾਰਾਜ ਹਰਖੋਵਾਲ ਵਾਲੇ ਰਾੜਾ ਸਾਹਿਬ ਦੀ ਧਰਤੀ ਦੇ ਉੱਤੇ ਆਏ, ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਜੀਆਂ ਦਾ ਸਰੂਪ ਕਿ ਬ੍ਰਹਮ ਗਿਆਨੀ ਕੀ ਗੱਤ ਬ੍ਰਹਮ ਗਿਆਨੀ ਜਾਣੈ, ਔਰ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀਆਂ ਦੇ ਨਾਲ ਵਚਨ ਵਿਲਾਸ ਹੋਏ ਕਿ ਇੱਧਰ ਇੱਕ ਮਾਲਵੇ ਦੇ ਵਿੱਚ ਜੋਤ ਪ੍ਰਕਾਸ਼ ਹੋਈ ਹੈ, ਮੈਂ ਉਹਦੀ ਢੂੰਡ ਵਿੱਚ ਹਾਂ ਕਿ ਉਹਨਾਂ ਦਾ ਮਿਲਾਪ ਹੋ ਜਾਵੇ। ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀਆਂ ਨੇ ਵਚਨ ਕੀਤਾ, ਕਹਿੰਦੇ ਸੰਤ ਜੀ ਉਹ ਅਜੇ ਤੁਹਾਨੂੰ ਨਹੀਂ ਮਿਲਣੇ, ਉਹ ਤਪ ਕਰਨ ਵਾਸਤੇ ਗਏ ਹੋਏ ਨੇ। ਐਸਾ ਤਪ ਮਹਾਰਾਜ ਜੀ ਉਸ ਸਮੇਂ ਕਮਾ ਰਹੇ ਸੀ ਕਿ 25-25 ਜਪਜੀ ਸਾਹਿਬ ਦੇ ਪਾਸ ਕਪਾਲੀ ਆਸਣ ਦੇ ਨਾਲ ਔਰ 101 ਜਪਜੀ ਸਾਹਿਬ ਦਾ ਪਾਠ ਔਰ ਅੱਧਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਇਸ ਨਗਰ ਤੋਂ ਹੀ ਕਿਸੇ ਪ੍ਰੇਮੀ ਨੇ ਭਾਈ ਚਰਨਜੀਤ ਸਿੰਘ ਜੀ ਨੇ ਬਚਨ ਸੁਣਾਇਆ ਸੀ ਕਿ ਮਹਾਰਾਜ ਇੰਨੇ ਨੇ ਇੱਕ ਸ਼ਬਦ ਦੇ ਉੱਤੇ ਤੁਸੀਂ ਪ੍ਰਮਾਣ ਉਪ ਪ੍ਰਮਾਣ ਦਹਿ ਦਿਸ਼ਟਾਂਤ ਦੇ ਦਿੰਦੇ ਹੋ, ਇੰਨੀ ਬਾਣੀ ਤੁਹਾਡੇ ਕਿਵੇਂ ਕੰਠ? ਕਹਿੰਦੇ ਭਾਈ ਅੱਧਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਸਾਡਾ ਨਿਤਨੇਮ ਹੋਇਆ ਕਰਦਾ ਸੀ, ਇੰਨੀ ਬਾਣੀ ਚਲੰਤ ਕੇ 18 ਘੰਟਿਆਂ ਦੇ ਵਿੱਚ ਮਹਾਂਪੁਰਖਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਅਖੰਡ ਇੱਕ ਚੌਂਪੜੇ ਭੋਗ ਪਾਉਣਾ, ਇੰਨੀ ਕਮਾਈ ਕਰਕੇ ਐਵੇਂ ਨਹੀਂ ਦੁਨੀਆ ਪੂਜਦੀ ਤੇਰੇ ਸੱਚ ਦੇ ਸਰੂਪ ਨੂੰ, ਐਵੇਂ ਨਹੀਂ ਦੁਨੀਆ ਪੂਜਦੀ, ਐਵੇਂ ਨਹੀਂ ਦੁਨੀਆ ਪੂਜਦੀ, ਮੈਨੀ ਦੁਨੀਆ ਪੂਜਦੀ, ਏ ਮੈਨੀ ਦੁਨੀਆ ਪੂਜਦੀ, ਤੇਰੇ ਸੱਚ ਦੇ ਸਰੂਪ ਨੂੰ, ਤੇਰੇ ਸੱਚ ਦੇ ਸਰੂਪ ਨੂੰ, ਹਰ ਮਨ ਤਨ ਵਸਿਆ ਸੋਈ, ਜੈ ਜੈ ਕਰ ਕਰੇ ਸਭ ਕੋਈ, ਹਰ ਮਨ ਤਨ ਵਸਿਆ ਸੋਈ, ਜੈ ਜੈ ਕਰ ਕਰੇ ਸਭ ਕੋਈ, ਹਰ ਸੰਤਨ ਕਰ ਨਮੋ ਨਮੋ, ਹਰ ਸੰਤਨ ਕਰ ਨਮੋ ਨਮੋ, ਹਰ ਸੰਤਨ ਨਾਨਿਤ ਪਾਵੈ ਅਤੁਲ ਸੁਖੋ, ਨਾਨਿਤ ਪਾਵੈ ਅਤੁਲ ਸੁਖੋ, ਨਾਨਿਤ ਪਾਵੈ
ਹਰ ਸੰਤਨ ਕਰ ਨਮੋ ਨਮੋ, ਹਰ ਸੰਤਨ ਕਰ ਨਮੋ ਨਮੋ, ਹਰ ਸੰਤਨ ਕਰਕੇ ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ, ਅਨਕ ਬਾਰ ਕਰ ਡੰਡੌਤ ਬੰਧਨ, ਕਰ ਬੰਧਨ ਸੰਤਨ। ਕਿਉਂ ਵੰਦਨਾ ਕਰਨੀ ਹੈ? ਮਹਾਰਾਜ ਕਹਿੰਦੇ ਊਹਾਂ ਚਰਨ ਗੋਬਿੰਦ ਜੀ ਕੇ ਬਸਣਾ, ਕਹਿੰਦੇ ਉਹਨਾਂ ਦੇ ਹਿਰਦੇ ਦੇ ਵਿੱਚ ਗੋਬਿੰਦ ਜੀ ਅਕਾਲ ਪੁਰਖ ਜਿਹੜਾ ਨਿਰਗੁਣ ਸਰੂਪ ਕੋਟ ਖੰਡਾਂ ਬ੍ਰਹਿਮੰਡਾਂ ਦਾ ਮਾਲਕ ਅਕਾਲ ਪੁਰਖ, ਉਹਦੇ ਚਰਨ ਇੱਕ ਮਹਾਂਪੁਰਖ ਦੇ ਹਿਰਦੇ ਵਿੱਚ ਵੱਸਦੇ ਨੇ। ਆਓ ਆ ਧਾਰਨਾ ਪੜ੍ਹ ਕੇ ਸਮਾਪਤੀ ਕਰੀਏ। ਓ ਮੈਂ ਮਹਾਰੀ ਨਾਮ ਦੀ ਸੰਤਾਂ ਦੇ ਹਿਰਦੇ ਵਾਸੀ, ਮੈਂ ਮਹਾਰੀ ਨਾਮ ਦੀ ਸਾਧੂ ਦੇ ਹਿਰਦੇ ਵਾਸੀ, ਮੈਂ ਮਾਂ ਤੇਰੇ ਨਾਮ ਦੀ ਵਾਹਿਗੁਰੂ ਤੇਰੇ ਨਾਮ ਦੀ ਸੰਤਾਂ ਦੇ ਹਿਰਦੇ ਵਾਸੀ, ਮੈਂ ਮਾਂ ਹਰੀ ਨਾਮ ਦੀ ਸਾਧੂ ਦੇ ਹਿਰਦੇ ਵਾਸੀ।